सतसंग जी, गुरु साहब ने आख्या कि ये माया इत्थे विश्राम देना, जदों बाणी पढ़नी है इत्थे विश्राम देना। ये माया मारे कहिंदे आ, ये माया आ जिहड़ी, फिर अगे दसदे ने जित हर विसर, जिहदे नाल हरी विसरदा प्रभु विसर जांदा। जदों प्रभु विसरदा तो फिर मारे कहिंदे मोह उपजै, मोह पैदा हो जांदा इस दुनिया दे नाल, धीआं दे नाल, पुत्तरां दे नाल, अपने परिवार नाल, रिश्तेदारां नाल, अपने घर दे नाल, अपने इस शरीर दे नाल, अपने चेहरे नाल, अपने काम दे विच दफ्तरां दे नाल, हरेक चीज़ नाल फिर मोह वधना शुरू हो जांदा। ऐसा मोह वधदा, ऐसा मोह बंदा वधाउंदा कि जदों वो चीज़ कदे जिंदगी विच विचरदियां होया खुस जांदी, खोई जांदी है ना, तो बंदे नूं सदमा लग जांदा प्यारे, ऐसा सदमा लगता तो फिर कई बार टुट जाता। एक ना परमात्मा ने साढ़े ते बड़ी वड्डी मेहर की कि सानू याद नहीं रहिंदा, ये भी एक बख्शिश है। जिवें आपां कह दिंदे भुल क्यों जांदा है, एक उहदी बख्शिश, पर रब नहीं सी भुलना चाहीदा, एक उह सी ऐसा जिहड़ा भुलना नहीं चाहीदा सी। इसे करके सानू सतगुरु मिले ने कि तैनू एक चीज़ जिहड़ी नहीं सी भुलनी चाहीदी, उह सी परमात्मा वाहिगुरू दा नाम। तो गुरु ने सानू नाम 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 नाल जोड़िया, वार वार सानू परमात्मा चेता कराया। सतगुरु पातशाह ने सानू वार वार नाम चेते करवाया कि तैनू वो ना भुल जाए। बख्शिश चेता भुलण दी की कीती प्यारो, सदमा एडा एडा वड्डा बंदे नू कई बार जिंदगी विच लग जांदा है कि वह रोटी पानी भी छड्ड बैंदा, पर समा पा के ना उहनू फिर वह गल्लां भुल जांदियां ने, भुल जांदियां। तो साध संगत जी फिर कदे कोई समा आ जाए, कोई याद करा दे ना, तो उन्होंने फिर उदो रोना आता कि आ गल चेते ना करा, वो गलत भुल जाइए चंगा है सगों। इस करके परमात्मा ने साड़ी याद में ये चीज़ भी पा दी थी कि तेनू भुल जाए, पर रब भी भुल जाता है। जिदे करके सानू गुरु का पल्ला फड़ना पैंदा कि सतगुरु सानू रब ना विसरे, परमात्मा ना विसरे, क्योंकि जो परमात्मा विसरेगा तो उदो दुख बहुत ज़्यादा आएगा, उदो ज़्यादा दुख जिहड़ा संताप व्यापेगा। तो महाराज सच्चे पातशाह ने कृपा की ते कहिंदे मोह जिहड़ा वधदा है जदों रब विसरदा, तो मोह वधदा, मोह इन्ना कु वध जांदा कि बंदा जिहड़ा है उसे मोह विच फसिया सारी अपनी आयु, अपनी उम्र, जिंदगी जिहड़ी इदां ही लंघा दिंदा, व्यर्थ चली जाती। कई बार अंतले समय जा के फिर याद आता कि मैं आ समा एवें खराब कर लिया। आसा जी के वार विच ना गुरबाणी का एक शब्द महाराज ने बख्शी किया, कहिंदे रंग हसै रंग रोवै चुप भी कर जाहे, परवाह नाही किसै केरी बाज सच्चे नाह। कहिंदे जिहड़े रब दे प्यारे भगत ने ना, वो उहदे रंग विच हसदे ने, रंग हसै, फिर नाल ही कहिंदे रंग रोवै, उहदे रंग विच फिर रोण भी लग पैंदे ने। गल पातशाह समझ नहीं आई कि रोंदे क्यों ने, हसदे तो चलो उहदे नाम विच ने, रोंदे क्यों ने। मार कहिंदे रोंदे वह समा याद करके आ कि सानू तू पहले क्यों विसरिया रहा, सानू ये तेरे नाम दा रंग पहले क्यों नहीं लगा, साडा पहले उम्र जिहड़े इन्ने इन्ने दिन इन्ने इन्ने घड़ियां व्यर्थ चलिया गईयां तेरे नाम तो, हुण समा थोड़ा रह गया, इन्ने थोड़े समय विच इन्ना तेरा बेअंत नाम किवें ध्यावां। फिर वह याद करके फिर कई बार उदास होंदे ने कि समा ज़्यादा मिल जाता, पर प्यारे समा बड़ा थोड़ा होंदा, वेखदिया वेखदिया ही ये समा इदां ही एवें अजाई निकल जाता। जे मान लो 50 साल की बंदे की उम्र आ, किसी बंदे की 50 साल की उम्र आ, तो 25 साल रह जाते ने, उहदा सौना कढ दिओ विच्चों, नींद जिहड़ी आ रात की जिहड़ी कढ दिओ, तो 25 साल की उम्र रह जाती, वह फिर कम्मां धंदियां चों कढ कढ़ा के बिल्कुल थोड़ा समा है साडे कोल परमात्मा के सिमरन लई मिलिया। यह समा मिलिया है नाम के वास्ते, भगती बंदगी वास्ते। पर गुरु साहब कहिंदे ने नाम विसार लगे अन लालच बिरथा जन्म पुराणी, कहिंदे नाम नूं विसार के होर लालचां विच पै गया। तो मैं बेनती करांगा वार वार कि तुसी जेकर अपनी मेहनत कर रहे हो, कमाई कर रहे हो, वह लालच नहीं हैगा, वह लालच उदों बनेगा जदों प्यारे असीं परमात्मा नूं भुल्लिया, जदों सानूं नाम विसर गया,
ਜਦੋਂ ਨਾਮ ਨੂੰ ਭੁਲਾ ਕੇ ਅਸੀਂ ਇੱਧਰ ਤੁਰਾਂਗੇ ਫਿਰ ਉਹ ਲਾਲਚ ਬਣ ਜਾਏਗਾ, ਫਿਰ ਉਹ ਲੋਭ ਬਣ ਜਾਏਗਾ। ਨਹੀਂ ਤਾਂ ਸਾਨੂੰ ਉਹਦੀ ਲੋੜ ਆ, ਲੋਭ ਉਦੋਂ ਹੀ ਬਣੇਗਾ ਪਿਆਰੇ ਜਦੋਂ ਸਾਨੂੰ ਆਪਾਂ ਨਾਮ ਨੂੰ ਛੱਡ ਕੇ ਦੂਜੇ ਪਾਸੇ ਦੌੜਾਂਗੇ। ਜਿਵੇਂ ਉਹ ਗੁਰੂ ਅਮਰਦਾਸ ਮਹਾਰਾਜ ਦੇ ਕੋਲ ਆਇਆ ਸੀ ਪੰਡਿਤ, ਅਤੇ ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਨਾਮ ਦੇ ਧਨ ਦੇ ਨਾ ਜਨ ਕੋ, ਧਨ ਵੀ ਹੋਣ ਜਨ ਜੱਗ ਨਾ ਸੁਹਾਏ। ਕਹਿੰਦੇ ਜੇਕਰ ਤੂੰ ਆਪਣੇ ਭਗਤਾਂ ਨੂੰ ਪਿਆਰਿਆਂ ਨੂੰ ਤੂੰ ਨਾਮ ਦੇ ਦੇਂਗਾ ਅਤੇ ਧਨ ਨਾ ਦੇਂਗਾ ਮਾਇਆ ਨਾ ਦੇਂਗਾ ਅਤੇ ਮਾਇਆ ਤੋਂ ਬਿਨਾਂ ਜੱਗ ਵਿੱਚ ਕਿਵੇਂ ਉਹ ਵਿਚਰੇਗਾ, ਸੰਸਾਰ ਦੇ ਵਿੱਚ ਲੋੜਾਂ ਪਦਾਰਥਾਂ ਦੀਆਂ ਕਿਵੇਂ ਪੂਰੀਆਂ ਕਰੇਗਾ। ਅਤੇ ਜੇਕਰ ਤੂੰ ਧਨ ਦੇ ਨਾਮ ਦੇ ਨਾ ਜਨ ਕੋ, ਜੇਕਰ ਤੂੰ ਧਨ ਦੇਵੇਂਗਾ ਨਾਮ ਨਹੀਂ ਦੇਵੇਂਗਾ, ਫਿਰ ਨਾਮ ਤੋਂ ਬਿਨਾਂ ਤਾਂ ਇਹ ਸੰਸਾਰ ਦਾ ਇਹ ਜਿਹੜਾ ਬੇੜਾ ਹੀ ਨਹੀਂ ਤਰਨਾ, ਦੁਨੀਆ ਜ਼ਿੰਦਗੀ ਦਾ ਬੇੜਾ ਹੀ ਨਹੀਂ ਪਾਰ ਹੋਣਾ। ਇਸ ਕਰਕੇ ਸਤਿਗੁਰੂ ਮਿਹਰ ਕਰ। ਅਤੇ ਗੁਰੂ ਸਾਹਿਬ ਨੇ ਆਖਿਆ ਸੀ ਜਾ ਨਾਮ ਵੀ ਦਿੱਤਾ ਅਤੇ ਧਨ ਵੀ ਦਿੱਤਾ, ਪਰ ਇੰਨਾ ਕਰੀ ਜਦੋਂ ਜਦੋਂ ਧਨ ਵਧੇਗਾ ਨਾਮ ਵੀ ਵਧਾਈ ਜਾਈ, ਆਪਣਾ ਨੇਮ ਪਰਮਾਤਮਾ ਨੂੰ ਯਾਦ ਕਰਨਾ ਵੀ ਤੂੰ ਵਧਾਈ ਚੱਲੀ। ਕਿਉਂ? ਕਿਉਂਕਿ ਇਹ ਨਾਮ ਇਹ ਧਨ ਐਸਾ ਇਹ ਦੌਲਤ ਐਸੀ ਹੈ ਕਿ ਇਹਦੇ ਆਉਂਦਿਆਂ ਹੀ ਹੋਰ ਕਈ ਤਰ੍ਹਾਂ ਦੀਆਂ ਵਾਸ਼ਨਾਵਾਂ ਜਿਹੜੀਆਂ ਨੇ ਤੈਨੂੰ ਘੇਰਾ ਪਾਉਣ ਦਾ ਯਤਨ ਕਰੇਂਗੀ ਕਰਨਗੀਆਂ, ਪਰ ਜਦੋਂ ਤੂੰ ਨਾਮ ਵਧਾ ਲਏਗਾ ਤਾਂ ਬੰਨ ਪੱਕਾ ਹੋ ਜਾਏਗਾ ਆਲੇ ਦੁਆਲੇ। ਪਾਤਸ਼ਾਹ ਕਹਿੰਦੇ ਬੰਨ ਐਸਾ ਪੱਕਾ ਹੋ ਜਾਏਗਾ ਕਿ ਫਿਰ ਇਹ ਜਿਹੜੀਆਂ ਵਾਸ਼ਨਾਵਾਂ ਨੇ ਇਹ ਅੱਗੇ ਨਹੀਂ ਆ ਸਕਣਗੀਆਂ। ਨਾਮ ਧਨ ਦੇ ਨਾਲ ਨਾਲ ਨਾਮ ਵੀ ਜੇਕਰ ਆਏਗਾ, ਨਾਮ ਹੀ ਨਾਲ ਵਧਾਵੀ ਜਾਵੇ। ਸੋ ਮੈਂ ਬੇਨਤੀ ਕਰ ਰਿਹਾ ਸਾਂ ਕਿ ਗੁਰੂ ਸਾਹਿਬ ਨੇ ਨਾ ਜਦੋਂ ਪੰਜ ਪਿਆਰੇ ਸਾਜੇ ਕਲਗੀਧਰ ਪਿਤਾ ਜੀ ਨੇ, ਉਹਨਾਂ ਪੰਜਾਂ ਪਿਆਰਿਆਂ ਦੇ ਨਾਮ ਤੋਂ ਵੀ ਸਾਧ ਸੰਗਤ ਸਿੱਖਿਆ ਮਿਲ ਜਾਂਦੀ। ਸਭ ਤੋਂ ਪਹਿਲਾ ਪਿਆਰਾ ਸਾਜਿਆ ਭਾਈ ਦਇਆ ਸਿੰਘ। ਮਹਾਰਾਜ ਕਹਿੰਦੇ ਨੇ ਸਿੱਖਾ ਤੇਰੇ ਅੰਦਰ ਦਇਆ ਹੋਣੀ ਚਾਹੀਦੀ, ਤੂੰ ਜੀਵਾਂ 'ਤੇ ਦਇਆ ਕਰੇ, ਜੀਵਾਂ ਦੇ ਉੱਪਰ ਦਇਆ ਕਰੇ। ਦਇਆ ਜਿਹੜੀ ਆ ਕਈ ਤਰ੍ਹਾਂ ਦੀ, ਸੰਸਾਰ ਦੇ ਵਿੱਚ ਵਿਚਰਦਿਆਂ ਸੰਸਾਰਕ ਲੋੜਾਂ ਵੀ ਤੂੰ ਕਿਸੇ ਦੀਆਂ ਪੂਰੀਆਂ ਕਰ ਸਕੇ, ਤੂੰ ਕਿਸੇ ਦੀਆਂ ਲੋੜਾਂ ਪੂਰੀਆਂ ਹੋਣ ਵਾਸਤੇ ਅਰਦਾਸ ਵੀ ਕਰੇ ਅਤੇ ਖੁਦ ਵੀ ਯਤਨ ਕਰੇ। ਫਿਰ ਮਹਾਰਾਜ ਕਹਿੰਦੇ ਨੇ ਇੱਥੋਂ ਤੱਕ ਸੀਮਤ ਨਹੀਂ ਰਹਿਣਾ, ਜੀ ਦਾਨ ਦੇ ਭਗਤੀ ਲਾਇਨ। ਜਿਵੇਂ ਭਗਤ ਪਿਆਰੇ ਕਰਦੇ ਨੇ, ਮਹਾਰਾਜ ਕਹਿੰਦੇ ਇੱਦਾਂ ਤੂੰ ਵੀ ਕਰਨਾ ਕਿ ਜਿਹੜਾ ਭਗਤੀ ਦੇ ਵਿੱਚ ਉਹਨਾਂ ਨੂੰ ਲਾਉਣਾ ਆ ਦੋ ਹੋਰ ਜੀਵਾਂ ਨੂੰ ਆਪ ਖੁਦ ਲੱਗ ਕੇ, ਦਇਆ ਐਸੀ ਤੇਰੇ ਅੰਦਰ ਹੋਵੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਦਇਆ ਪਾਈ। ਫਿਰ ਮਹਾਰਾਜ ਕਹਿੰਦੇ ਨੇ ਧਰਮ ਸਿੰਘ ਤੂੰ ਧਰਮੀ ਹੋਣਾ ਚਾਹੀਦਾ ਅਤੇ ਤੂੰ ਅਧਰਮੀ ਨਾ ਬਣ ਜਾਵੇ, ਧਰਮ ਤੇਰੇ ਅੰਦਰ ਟਿਕਣਾ ਚਾਹੀਦਾ, ਧਰਮ ਕੀ ਹੈ ਤੈਨੂੰ ਸਮਝਣਾ ਚਾਹੀਦਾ ਆ। ਸਰਵ ਧਰਮ ਮੈਂ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ, ਨਿਰਮਲ ਕਰਮ ਕਮਾਉਣੇ ਨੇ, ਹਰੀ ਦਾ ਨਾਮ ਜਪਣਾ ਹੈ। ਮਹਾਰਾਜ ਕਹਿੰਦੇ ਨੇ ਸਭ ਤੋਂ ਉੱਤਮ ਧਰਮ ਇਹੀ ਹੈ, ਤੂੰ ਇਹਦੀ ਕਮਾਈ ਕਰਨੀ, ਧਰਮੀ ਬਣਨਾ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ। ਮਹਾਰਾਜ ਕਹਿੰਦੇ ਨੇ ਫਿਰ ਤੇਰੇ ਵਿੱਚ ਹਿੰਮਤ ਆਉਣੀ ਚਾਹੀਦੀ ਹੈ ਕਿ ਤੂੰ ਅੰਮ੍ਰਿਤ ਵੇਲੇ ਉੱਠ ਸਕੇ। ਹਿੰਮਤੀਆਂ ਦੇ ਕੰਮ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ, ਨਹੀਂ ਤਾਂ ਠੰਡ ਦੇ ਵਿੱਚ ਕਿੱਥੇ ਉੱਠਿਆ ਜਾਂਦਾ, ਠੰਡ ਦੇ ਵਿੱਚ ਨਹੀਂ ਤਾਂ ਕਿੱਥੇ ਉੱਠਿਆ ਜਾਂਦਾ। ਮਹਾਰਾਜ ਕਹਿੰਦੇ ਹਿੰਮਤ ਕਰਨੀ ਪਏਗੀ ਉਦੋਂ ਜਦੋਂ ਤੂੰ ਨੇਮ ਆਪਣਾ ਨਿਭਾਉਣਾ ਹੈ। ਸ਼ਾਮ ਨੂੰ ਹੋ ਸਕਦਾ ਤੇਰੇ ਰਿਸ਼ਤੇਦਾਰ ਆਏ ਹੋਣ ਘਰ ਦੇ ਵਿੱਚ ਅਤੇ ਬੜਾ ਖੁਸ਼ ਹੋਵੇਂ ਤੂੰ, ਬੜਾ ਤੈਨੂੰ ਚਾਅ ਚੜਿਆ ਹੋਵੇ ਕਿ ਮੈਂ ਇਹਨਾਂ ਕੋਲ ਬੈਠਾਂ, ਪਰ ਮਹਾਰਾਜ ਕਹਿੰਦੇ ਉਦੋਂ ਤੈਨੂੰ ਹਿੰਮਤ ਕਰਨੀ ਪਏਗੀ ਕਿ ਉੱਥੋਂ ਕੁਝ ਘੜੀਆਂ ਕੁਝ ਸਮਾਂ ਕੱਢ ਕੇ ਆਪਣਾ ਨੇਮ ਜਿਹੜਾ ਉਹ ਵੀ ਨਿਭਾ ਲਵੇ। ਇੱਕ ਮੇਰਾ ਨਾਮ ਤਾਂ ਵਿਸਰ ਗਿਆ ਮਨ ਵਿੱਚੋਂ, ਕਹਿੰਦੇ ਨੇ ਉਹ ਗੁਰਸਿੱਖ ਐਸੇ ਸਨ ਪਿਆਰਿਓ ਕਿ ਉਹਨਾਂ ਦਾ ਓਪਰੇਸ਼ਨ ਹੋਣਾ ਸੀ, ਹੋਸਪਿਟਲ ਦੇ ਵਿੱਚ ਓਪਰੇਸ਼ਨ ਹੋਣਾ ਸੀ ਅਤੇ ਡਾਕਟਰਾਂ ਨੇ ਕਹਿ ਦਿੱਤਾ ਕਿ 3 ਦਿਨ ਲੱਗਣਗੇ। ਜਦ ਪੁੱਛਿਆ ਨਾ ਕਿ ਕਿੰਨਾ ਕੁ ਦਿਨਾਂ ਬਾਅਦ, ਉਹਨਾਂ ਨੇ ਕਿਹਾ ਸੀ ਬੇਹੋਸ਼ ਹੋ ਜਾਣਾ ਤੁਸੀਂ ਅਤੇ ਥੋੜ੍ਹਾ ਸਮਾਂ ਲੱਗੇਗਾ ਹੋਸ਼ ਵਿੱਚ ਆਉਣ ਲਈ। ਪੁੱਛਿਆ ਗਿਆ ਕਿੰਨੇ ਦਿਨ, ਕਹਿੰਦੇ 3 ਦਿਨ ਬਾਅਦ ਤੁਹਾਨੂੰ ਹੋਸ਼ ਆਏਗਾ। ਉਹਨਾਂ ਨੇ ਕੀ ਕੀਤਾ, ਕਹਿੰਦੇ ਮੈਨੂੰ ਥੋੜ੍ਹਾ ਜਿਹਾ ਹੁਣ ਸਮਾਂ ਦੇ ਦਿਓ, ਫਿਰ ਇਕੱਲੇ ਨੂੰ ਇਕਾਂਤ ਵਿੱਚ ਕੀ ਕਰਨਾ ਕਿ ਮੈਂ ਆਪਣਾ ਨਿਤਨੇਮ ਜਿਹੜਾ 3 ਦਿਨਾਂ ਦਾ ਨਿਭਾ ਲਵਾਂ, ਇਕੱਠਾ ਹੀ ਕਰ ਲਵਾਂ, ਕਿਉਂਕਿ 3 ਦਿਨ ਮੈਨੂੰ ਹੋਸ਼ ਨਹੀਂ ਆਉਣੀ, ਮੇਰਾ 3 ਦਿਨ ਵਿਅਰਥ ਨਾ ਚਲੇ ਜਾਣ। ਜੇ ਮੇਰੀ ਧੜਕਣ ਚੱਲਦੀ ਹੈ, ਮੇਰੇ ਸਾਹ ਚੱਲਦੇ ਹੋਣਗੇ ਅਤੇ ਨੇਮ ਨਾ ਰਹਿ ਜਾਵੇ, ਸਾਵਾਂ ਦੇ ਨਾਲ ਨਾਲ ਮੈਂ ਆਪਣਾ ਨੇਮ ਨਿਭਾਉਣਾ ਹੈ। ਅਤੇ ਕਹਿੰਦੇ ਨੇ ਪਿਆਰੇ ਉਹਨਾਂ ਨੇ 3 ਦਿਨਾਂ ਦਾ ਨਿਤਨੇਮ ਇਕੱਠਾ ਹੀ ਕਰ ਲਿਆ ਸੀ ਕਿ ਪਤਾ ਨਹੀਂ ਬਾਅਦ ਵਿੱਚ ਓਪਰੇਸ਼ਨ ਦੇ ਮਗਰੋਂ ਮੈਨੂੰ ਹੋਸ਼ ਆਉਣੀ ਹੈ ਕਿ ਨਹੀਂ ਆਉਣੀ।
पता नहीं ये ऑपरेशन किवें दा होना है जां नहीं होना, अपना नेम ना किते गवा। इदां दे प्यारे प्रेमी भी होए ने, इदां दे भी प्रेमी होए। बाबा फरीद साहब जी दा आपां विचार एक बार सांझे कीती सी, कहिंदे ने उह कहिंदे मेरा मन भी कई बार इदां करदा सी कि रब दे नेम नूं जदों शरीर नूं तंगी आउंदी आ तां शरीर कहिंदा है कि ना अज जुड़ा, अज रहण दईए, पर कहिंदे इदां नहीं हो सकदा। उहनां ने सानूं समझाया प्यारिओ, उन्हें अपना कदा नियम कदे नियम खुंझाया नहीं, पर वह दसते ने अपने जीवन दे विच कि इदां दीआं परिस्थितियां जिहड़ीआं ने तैनूं इन्हां दा सामना करना पै सकदा कि तेरा नेम टुट जावे, पर महाराज कहिंदे नेम टुटण ना देवी, अपना नेम जिहड़ा सदा निभावी जावी नाल जिंदगी दे नाल। जिवें लंगर प्रसादी दा नेम बनाया हुंदा कि रोज़ ही छकदे आ, इदां ही भजन बंदगी दा नेम भी रोज़ होना चाहीदा। तो गुरु जी ने तो साढ़े ते कृपा ही बड़ी वड्डी कीती है, पातशाह ने पंज बाणी अमृत वेले दियां जिहड़े सिख पढ़ सकदे ने, बड़ी वधिया गल है। जे नहीं तो नितनेम दे हिसाब दे नाल उन्ना समा वाहिगुरू वाहिगुरू ते मूल मंत्र जाप कर लैना, तो संध्या दे वेले दियां दो बाणियां दोनों समय विच। मैं बेनती कर रहा सा, महाराज ने कहा हिम्मत होनी चाहीदी है, ये भी एक हिम्मती दा काम आ कि प्यारिओ सारा दिन आपां काम धंधियां विच लगे रहे ते शाम वेले हिम्मत ही करनी पैंदी है नेम दे विच जुड़न वास्ते। मीन की चप्पल से जुगत मन राखिया उड़ै ना हंसना कंध शीजा, कहिंदे मच्छी वेखी पानी दे विच इन्नी तेज़ पानी वहिंदा है वो इदां लगा बस हुण रुड़दी जाना वापस नहीं आ पाउणा इहनें, मच्छी इदां लगी गुरु साहब कहिंदे जिवें हुण इहने वापस ही नहीं आउणा, इन्नी तेज़ पानी है पानी नाल रुड़दी जांदी। कहिंदे फिर वेख्या कि यही मच्छी कड़ी दूरों उस तेज़ वहा दे विच वापस आउंदी पई। महाराज कहिंदे सारा दिन माया दे काम धंधियां विच इदां बंदा इदां गुरसिख खचत आ जिवें बस ये तो हुण माया विच गवाच गया, पर जिहड़ा गुरु दा सिख आ मच्छी दी तरह माया दा असर जिन्ना मर्जी होवे जिन्नी मर्जी रौनकां लगियां उन्हां रौनकां तों परे जा के वापस आ जांदे, अपने अंदर जुड़ जांदा, अपने नेम दे नाल फिर जुड़ जांदा है। इदां गुरु साहब कहिंदे उह जुगत तूं अपने अंदर रखणी, यह नहीं कहना कि सारा दिन लंघ गया समस्यावां सन, महाराज कहिंदे तूं उहनां नूं पार कर दे अपना नेम निभा, हिम्मत कर, हिम्मत तैनूं हिम्मत सिंह बनना पएगा। जे दया सिंह बन गया ना ते महाराज कहिंदे धर्म सिंह बन गया, हिम्मत सिंह बनेगा ते अगे आपां जिहड़ा बचन विचार रहे कि मोहकम सिंह चौथे प्यारे मोहकम सिंह। तो साध संगत जी गुरु साहब सच्चे पातशाह ने आख्या तेरे विच मोह घट होना चाहिए, मोह कम मोह घट होना चाहिए, मोह ना वध जावे किसी भी वस्तु का। तो मैं ये भी बेनती करांगा कि मोह जिहड़ा आ ये परमात्मा की एक दात आ, ये परमात्मा की एक दात आ, पर प्यारे इनू जिदा आप कहने कि इनू राह सही मिलना चाहिए, मंजिल ते पहुँच जाता है जो मंजिल ते उदों पहुँचा जाता जो सही राह मिलिया होवे, ते मोह जिहड़ा इहदे नाल जिंदगी विच विचरदिया होना चाहिए, बाणी नाल मोह पैना चाहिए, साडा सतगुरु दे नाल मोह पैना चाहिए, प्यार पैना चाहिए, चंगे कर्मां नाल कि अज मैनूं मोह बड़ा कि मैं कोई चंगा कम करा। होर तरह बड़े तरह के ने, क्योंकि कहा जाता से कि गुरसिख वर्त नहीं रख सकता, पर गुरु साहब ने आख्या त्यागना त्यागन नीका काम क्रोध लोभ त्यागना, महाराज कहिंदे तू वर्त रख काम दा लोभ दा मोह दा वर्त रख लै, ये भी तो एक वर्त आ चंगा कि अज मैं किसी नूं बुरा बुरा नहीं बोलना, अगे बड़ा मैं रोज़ बुरा ही बोलदा अज चंगा बोल लवां, ये भी गुरु साहब कहिंदे ने एक वर्त ही है। जरूरी को तू भुखा रहना है, जरूरी तू अन्न छड्डना है, महाराज कहिंदे ने तेरे अंदर मोह घट होना चाहिए, मोह कम सिंह। जदों गुरु साहब कलगीधर पातशाह जी कहिंदे ने जदों चारे गुण तेरे अंदर आ गए ना, चारा गुणा नूं मिला के फिर पंजवा की बनेगा साहिब सिंह, इदां मेरा साहिब बन जाएगा तू। पंजवा प्यारे भाई साहब ने भाई साहिब सिंह जी, महाराज कहिंदे इदां तू पंजा दे पंज गुण जदों तेरे अंदर आ गए तो तू खालसा कहावेंगा, तो खालसा जिहड़ा है खालसा मेरो रूप है खास, मेरा खास रूप आम नहीं मेरा खास रूप है खालसा। तो महाराज ने तो आख्या पातशाह कहिंदे जदों कितें मेरे दीदार करने होण तो पंजां दे विचों दर्शन हो जाण, कितें उन्हां दी सेवा करी अरदास करी
ਤੇ ਉਹਨਾਂ ਦੇ ਵਿੱਚੋਂ ਮੇਰੇ ਦੀਦਾਰ ਤੈਨੂੰ ਹੋਣਗੇ। ਗੁਰੂ ਨੇ ਆਪਣਾ ਰੂਪ ਦਿੱਤਾ ਪਿਆਰਿਓ ਪੰਜਾਬ ਨੂੰ। ਸੋ ਸਤਿਗੁਰੂ ਕਿਰਪਾ ਕਰਨ ਪਿਆਰਿਓ, ਧੰਨ ਕਲਗੀ ਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਨਾਹਨ ਵਿਖੇ ਪਹੁੰਚੇ ਨੇ। ਨਾਹਨ ਦੀ ਧਰਤੀ 'ਤੇ ਮਾਰੇ ਨੇ ਰਾਜਾ ਮੇਦਨੀ ਪ੍ਰਕਾਸ਼ ਅਤੇ ਫਤਿਹ ਸ਼ਾਹ ਜਿਹੜਾ ਉਹਨਾਂ ਦੋਨਾਂ ਦੀ ਸੁਲਾਹ ਕਰਵਾ ਦਿੱਤੀ। ਰਾਜੇ ਮੇਦਨੀ ਜਿਹੜਾ ਸੀ ਮੇਦਨੀ ਪ੍ਰਕਾਸ਼, ਉਹਨੇ ਤਾਂ ਸੱਦਿਆ ਸੀ ਕਿ ਗੁਰੂ ਜੀ ਸਾਡੇ 'ਤੇ ਹਮਲਾ ਹੋਣਾ ਏ, ਸਾਡਾ ਬਚਾਅ ਹੋ ਜਾਏਗਾ ਜਦੋਂ ਤੁਸੀਂ ਸਾਡੀ ਮਦਦ ਕਰੋਗੇ। ਅਤੇ ਮਹਾਰਾਜ ਨੇ ਆਖਿਆ ਤੁਹਾਡਾ ਹਮਲਾ ਹੋਣ ਦੀ ਜਗ੍ਹਾ ਤੁਹਾਡੀ ਮਿੱਤਰਤਾ ਕਰਾ ਦੇਵਾਂਗੇ, ਐਸਾ ਸਤਿਗੁਰੂ ਹੈ। ਅਤੇ ਮੈਨੂੰ ਇੰਝ ਲੱਗਦਾ ਕਿ ਜੇਕਰ ਆਪਾਂ ਗੁਰੂ ਜੀ ਨੂੰ ਸਮਝ ਲਈਏ ਨਾ ਤਾਂ ਸਾਰੇ ਸਾਨੂੰ ਮਿੱਤਰ ਦਿਸਣ ਲੱਗ ਪੈਣੇ ਨੇ, ਨਾ ਕੋ ਬੈਰੀ ਨਹੀਂ ਬੇਗਾਨਾ, ਜੇਕਰ ਆਪਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਜਾਣੀਏ। ਕਿਉਂਕਿ ਮਹਾਰਾਜ ਨੇ ਖੁਦ ਆਖਿਆ ਕਿ ਕੋਈ ਵੈਰੀ ਨਹੀਂ, ਕੋਈ ਬੇਗਾਨਾ ਨਹੀਂ, ਸਾਰੇ ਆਪਣੇ ਨੇ। ਜੇਕਰ ਆਪਾਂ ਗੁਰਬਾਣੀ ਦਾ ਪ੍ਰਕਾਸ਼ ਘਰਾਂ ਵਿੱਚ ਕਰਕੇ ਆਪਣੇ ਮਨ ਵਿੱਚ ਵੀ ਕਰ ਲਈਏ। ਗੁਰਬਾਣੀ ਜਗ ਮਹਿ ਚਾਨਣ, ਪੂਰੇ ਸੰਸਾਰ ਵਿੱਚ ਚਾਨਣ ਕਰਦੇ, ਮਨਾਂ ਦੇ ਵਿੱਚ ਵੀ ਸਾਡੇ ਚਾਨਣ ਹੋਣਾ ਚਾਹੀਦਾ ਨਾ ਗੁਰਬਾਣੀ ਦੇ ਨਾਲ। ਸਾਨੂੰ ਕੋਈ ਬੇਗਾਨਾ ਨਹੀਂ ਦਿਸਣਾ ਚਾਹੀਦਾ, ਕੋਈ ਵੱਖਰਾ ਵੈਰੀ ਨਹੀਂ ਦਿਸਣਾ ਚਾਹੀਦਾ, ਤਾਂ ਹੀ ਤਾਂ ਪਿਆਰ ਪੈਦਾ ਹੋਵੇਗਾ, ਏਕਤਾ ਪੈਦਾ ਹੋਵੇਗੀ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ 'ਤੇ ਬਖਸ਼ਾਂ ਵਰਤਾਈਆਂ ਨੇ ਪਿਆਰਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾਨ ਵਿਖੇ ਇਹਨਾਂ ਰਾਜਿਆਂ ਦੀ ਸੁਲਾਹ ਕਰਵਾ ਦਿੱਤੀ ਅਤੇ ਰਾਜੇ ਫਤਿਹ ਸ਼ਾਹ ਨੂੰ ਆਖਿਆ ਕਿ ਤੁਸੀਂ ਖਿੰਡੇ ਹੋਏ ਹੋ ਆਪਸ ਵਿੱਚ, ਤੁਸੀਂ ਕਈ ਹਜ਼ਾਰਾਂ ਗਿਣਤੀਆਂ ਦੇ ਵਿੱਚ ਉਹ ਰਾਜੇ ਹੋ, ਮਹਾਰਾਜੇ ਹੋ। ਮਹਾਰਾਜ ਕਹਿੰਦੇ ਸ਼ਾਹ ਸਦਾਉਂਦੇ ਹੋ, ਪਰ ਪਾਤਸ਼ਾਹ ਕਹਿੰਦੇ ਤੁਸੀਂ ਤੁਹਾਡੇ ਵਿੱਚ ਏਕਤਾ ਨਹੀਂ, ਤੁਸੀਂ ਇੱਕ ਦੂਜੇ ਨਾਲ ਖਹਿ ਖਹਿ ਮਰਦੇ ਪਏ ਹੋ ਅਤੇ ਇਸੇ ਕਰਕੇ ਟਕੇ ਭਰਦੇ ਪਏ ਹੋ ਵੱਡੀਆਂ ਸਰਕਾਰਾਂ ਦੇ ਅੱਗੇ। ਮਹਾਰਾਜ ਕਹਿੰਦੇ ਤੁਸੀਂ ਏਕਤਾ ਬਣਾ ਲਓ ਅਤੇ ਕਦੇ ਝਗੜਾ ਨਾ ਹੋਵੇਗਾ। ਸੇਦਾਂ ਗੁਰੂ ਸਾਹਿਬ ਨੂੰ ਸਲਾਹ ਕਰਵਾਤੀ ਪਿਆਰਿਓ, ਸਮਾਂ ਬੀਤਦਾ ਅਤੇ ਮੈਂ ਕੱਲ੍ਹ ਬੇਨਤੀ ਕੀਤੀ ਸੀ ਕਿ ਗੁਰੂ ਸਾਹਿਬ ਨੇ ਫਿਰ ਇੱਥੇ ਜਮੁਨਾ ਦੇ ਕੰਢੇ ਇੱਕ ਸੋਹਣਾ ਰਮਣੀਕ ਜਗ੍ਹਾ ਵੇਖੀ ਅਤੇ ਮਹਾਰਾਜ ਨੇ ਇੱਕ ਅਸਥਾਨ ਬਣਵਾਇਆ ਆਪਣੇ ਰਹਿਣ ਵਾਸਤੇ, ਸੰਗਤਾਂ ਦਾ ਡੇਰਾ ਬਣਵਾ ਦਿੱਤਾ ਕਿ ਜਿੱਥੇ ਸੰਗਤ ਨਿਵਾਸ ਕਰੇ। ਫਿਰ ਨਾਲ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਕੋਟ ਦੀ ਸ਼ਕਲ ਦਾ ਕਿਲ੍ਹਾ, ਕੱਚਾ ਕਿਲ੍ਹਾ ਬਣਵਾਇਆ ਅਤੇ ਕਹਿੰਦੇ ਨੇ ਗੁਰਦੁਆਰਾ ਸਾਹਿਬ 'ਤੇ ਅੱਜ ਵੀ ਉੱਥੇ ਮੌਜੂਦ ਆ ਅਤੇ ਬਾਕੀ ਨਿਸ਼ਾਨੀਆਂ ਕੁਝ ਕੁਝ ਮਿਲਦੀਆਂ ਨਾਹਨ ਵਿਖੇ, ਉੱਚੀਆਂ ਪਹਾੜੀਆਂ ਨੇ ਜਿੱਥੇ ਗੁਰਦਰਬਾਰ ਬਣਿਆ ਹੋਇਆ। ਅਤੇ ਜਦੋਂ ਗੁਰੂ ਸਾਹਿਬ ਨੇ ਇੱਥੇ ਕਿਰਪਾ ਵਰਤਾਈ ਅਤੇ ਪਿਆਰਿਓ ਦੂਰੋਂ ਦੂਰੋਂ ਸੰਗਤਾਂ ਨੂੰ ਪਤਾ ਲੱਗਦਾ ਕਿ ਮਹਾਰਾਜ ਉੱਥੇ ਚਲੇ ਗਏ ਨੇ, ਅਨੰਦਪੁਰ ਸਾਹਿਬ ਤੋਂ ਉੱਥੇ ਚਲੇ ਗਏ ਨੇ, ਅਤੇ ਉੱਥੇ ਜਦੋਂ ਜਾਂਦੇ ਨੇ ਤਾਂ ਲੱਗਦਾ ਹੀ ਨਹੀਂ ਕਿ ਅਨੰਦਪੁਰ ਸਾਹਿਬ ਨਹੀਂ ਗਏ, ਅਸੀਂ ਨਾਹਨ ਆਏ ਹਾਂ, ਇੱਦਾਂ ਲੱਗਦਾ ਜਿਵੇਂ ਇੱਥੇ ਅਨੰਦਪੁਰ ਵੱਸ ਗਿਆ ਹੁੰਦਾ। ਕਿਉਂਕਿ ਜਿੱਥੇ ਗੁਰੂ ਆ ਗਿਆ ਅਤੇ ਉੱਥੇ ਆਨੰਦ ਵੀ ਆ ਜਾਣਾ, ਆਨੰਦ ਦੂਰ ਨਹੀਂ, ਖੁਸ਼ੀਆਂ ਦੂਰ ਨਹੀਂ ਰਹਿਣੀਆਂ, ਜਿੱਥੇ ਸਤਿਗੁਰੂ ਨੇ ਚਰਨ ਪਾ ਦੇਣੇ ਉੱਥੇ ਆਨੰਦ ਵੀ ਆਏਗਾ। ਅਤੇ ਮਹਾਰਾਜ ਕਿਰਪਾ ਕਰਨ ਇੱਦਾਂ ਸੰਗਤਾਂ ਨੂੰ ਲੱਗਦਾ ਸੀ ਅਨੰਦਪੁਰ ਸਾਹਿਬ ਇੱਥੇ ਵੱਸ ਗਿਆ ਹੁੰਦਾ, ਕੱਖਾਂ ਦੇ ਕੱਚੇ ਕਾਨਿਆਂ ਦੀਆਂ ਜਿਹੜੀਆਂ ਝੁੱਗੀਆਂ ਬਣਾ ਲਈਆਂ ਸੰਗਤਾਂ ਨੇ ਸਿੱਖਾਂ ਨੇ ਆਪਣੇ ਢੰਗ ਦੇ ਨਾਲ, ਤਰੀਕੇ ਦੇ ਨਾਲ, ਬੜੇ ਸੋਹਣੇ ਸੋਹਣੇ ਉੱਥੇ ਸਾਧ ਸੰਗਤ ਦੇ ਨਿਵਾਸ ਬਣਾ ਕੇ ਸੰਗਤਾਂ ਫਿਰ ਉੱਥੇ ਵੱਸ ਗਈਆਂ ਨੇ। ਅੱਜ ਵੀ ਕੁਝ ਕਈ ਪਰਿਵਾਰ ਗੁਰਸਿੱਖਾਂ ਦੇ ਉੱਥੇ ਵੱਸਦੇ ਨੇ ਉਸ ਪਹਾੜੀ ਇਲਾਕੇ ਦੇ ਵਿੱਚ। ਸੋ ਮਹਾਰਾਜ ਕਿਰਪਾ ਕਰਨ, ਸਾਧ ਸੰਗਤ ਜੀ ਵਿਚਾਰ ਥੋੜ੍ਹੀ ਲੰਬੀ ਹੋ ਜਾਣੀ, ਕੱਲ੍ਹ ਨੂੰ ਆਪਾਂ ਸਾਂਝੀ ਕਰਾਂਗੇ ਕਿ ਮਹਾਰਾਜ ਨਾ ਰਾਤ ਚੰਗੀ ਤਰ੍ਹਾਂ ਸੌਂਦੇ ਨਹੀਂ, ਕਲਗੀਧਰ ਪਾਤਸ਼ਾਹ ਨੀਂਦ ਨਹੀਂ ਆਉਂਦੀ ਅਤੇ ਤੜਕਾ ਹੋਇਆ ਅਤੇ ਬੜੀ ਜਲਦੀ ਦੇ ਨਾਲ ਉੱਠੇ ਨੇ, ਜਲਦੀ ਇਸ਼ਨਾਨ ਕੀਤਾ, ਜਲਦੀ ਜਲਦੀ ਦੀਵਾਨ ਸਭਾ ਵਿੱਚ ਨੇਮ ਕੀਤਾ ਅਤੇ ਜਲਦੀ ਜਲਦੀ ਸਾਰਾ ਹੀ ਦੀਵਾਨ ਵਿੱਚ ਵੀ ਜਿੱਦਾਂ ਕਾਹਲੀ ਬੜੀ ਪਈ ਹੁੰਦੀ ਮਹਾਰਾਜ ਨੂੰ ਅਤੇ ਨਾਲ ਬਚਨ ਕਰਦੇ ਨੇ ਅੱਜ ਠੰਡ ਬੜੀ ਹੈ, ਕਦੀ ਕਹਿ ਦਿੰਦੇ ਨੇ ਸਰੀਰ ਬੁੱਢਾ ਹੋ ਗਿਆ, ਇੱਦਾਂ ਕਰੀ ਜਾਂਦੇ ਨੇ ਅਤੇ ਸਿੱਖ ਹੈਰਾਨ ਨੇ ਅਤੇ ਜਿਹੜੇ ਪਿਆਰੇ ਨੇ ਨੇਮੀ ਨੇ ਉਹਨਾਂ ਨੂੰ ਪਤਾ ਕਿ ਕੋਈ ਨਾ ਕੋਈ ਚੋਜ ਕਰਨ ਲੱਗੇ ਆ ਜਿਹੜਾ ਇੱਦਾਂ ਕਹਿੰਦੇ ਨੇ ਸਰੀਰ ਹੀ ਬੁੱਢਾ ਹੋ ਗਿਆ। ਕੱਲ੍ਹ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਦਾਂ ਕਰਦੇ ਨੇ, ਕੋਈ ਨਾ ਕੋਈ ਚੋਜ ਕਰਨਾ ਹੋਣਾ ਅਤੇ ਆਪਾਂ ਇਹ ਵਿਚਾਰ ਕੱਲ੍ਹ ਨੂੰ ਕਰਾਂਗੇ ਚੋਜ ਕੀ ਹੈ, ਕਿਉਂ ਮਹਾਰਾਜ ਇੱਦਾਂ ਵਾਰ ਵਾਰ ਕਹਿੰਦੇ ਨੇ। ਸੋ ਸਤਿਗੁਰੂ ਮਿਹਰ ਕਰਨ, ਸਾਧ ਸੰਗਤ ਜੀ ਸਮਾਂ ਮਿਲਿਆ ਅਤੇ ਆਪਾਂ ਕੱਲ੍ਹ ਨੂੰ ਇਹ ਵਿਚਾਰ ਜ਼ਰੂਰ ਸਾਂਝ ਪਾਵਾਂਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਨੰਦਪੁਰ ਸਾਹਿਬ ਨੂੰ ਛੱਡਣ ਦਾ, ਫਿਰ ਸਰਸਾ 'ਤੇ ਵਿਛੋੜੇ ਪੈਣ ਦਾ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਛੋਟਿਆਂ ਦੀ ਸ਼ਹਾਦਤ, ਮਾਤਾ ਗੁਜਰੀ ਜੀ ਦਾ ਸ਼ਹੀਦੀ ਦਿਨ, ਹੋਰ ਅਨੇਕਾਂ ਸਿੰਘਣੀਆਂ ਸ਼ਹੀਦ ਹੋਈਆਂ ਨੇ ਇਸ ਮਹੀਨੇ ਦੇ ਵਿੱਚ, ਅਤੇ ਸਮਾਂ ਮਿਲਿਆ ਅਤੇ ਆਪਾਂ ਉਹ ਵਿਚਾਰਾਂ ਵੀ ਜ਼ਰੂਰ ਸਾਂਝੀਆਂ ਕਰਨੀਆਂ, ਉਹਨਾਂ ਨੂੰ ਵੀ ਜ਼ਰੂਰ ਪਿਆਰਿਓ ਯਾਦ ਕਰਨਾ ਹੈ। ਵੈਸੇ ਭੁੱਲਦੇ ਨਹੀਂ ਉਹ ਸਮੇਂ ਜਿਹੜੇ ਨੇ ਪਿਆਰਿਓ।